ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਇਸ ਚੈਨਲ ਨੂੰ ਇੰਨਾ ਸਬਸਕ੍ਰਾਈਬ ਕਰਨ ਵਾਸਤੇ, ਇੰਨਾ ਲਾਈਕ ਕਰਨ ਵਾਸਤੇ। ਆਈ ਰਿਕੁਐਸਟ ਟੂ ਐਵਰੀਬੋਡੀ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਆਪਾਂ ਵੱਧ ਤੋਂ ਵੱਧ ਸਟੂਡੈਂਟਸ ਦੀ, ਉਹਨਾਂ ਦੇ ਪੇਰੈਂਟਸ ਦੀ ਅਤੇ ਬੱਚਿਆਂ ਦੀ, ਟੀਚਰਸ ਦੀ ਹੈਲਪ ਕਰ ਸਕੀਏ। ਹੈਲੋ ਸਟੂਡੈਂਟਸ, ਲੈਟਸ ਸਟਾਰਟ ਡੋਮੈਸਟਿਕ ਐਨੀਮਲਸ। ਅੱਜ ਆਪਾਂ ਡੋਮੈਸਟਿਕ ਐਨੀਮਲਸ ਪੜ੍ਹਾਂਗੇ। Dog, D-O-G, dog. Cow, C-O-W, cow. Cat, C-A-T, cat. Horse, H-O-R-S-E, horse. Ox, O-X, ox. Pig, P-I-G, pig. Buffalo, B-U-F-F-A-L-O, buffalo. Sheep, S-H-E-E-P, sheep. Goat, G-O-A-T, goat. ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਵੱਧ ਤੋਂ ਵੱਧ ਹੈਲਪ ਕਰ ਸਕੀਏ। ਥੈਂਕ ਯੂ।